ਦਾ ਨੌਕਰ ਦੁਸ਼ਮਣ ਦੇ ਮੂੰਹ ਤੇ ਥੁੱਕਿਆ ਦੇ ਤੂੰ ਮਦਦਗਾਰ ਦੀ ਗੱਲ ਕਰਦਾ ਆ ਮੈਂ ਤੈਨੂੰ ਦੱਸਾਵਾਂ ਮੁੰਜੇ ਕਿ ਮੇਰਾ ਸਹਾਰਾ ਇਹ ਮੇਰਾ ਨਿੰਦੇ ਚੰਦਾ ਨਾ पाक सैयदा तुनु सलामत रखिए। मैं एक सत्र इमाम हुसैन बादशाह की अजमत की पढ़ के बाद एक जुमला मसैब पढ़ सा। अल्लाह की पूरी कायनात मेरे आका हुसैन की ममनून है, चाहे जिस मसलक नाल ही कोई बंदा तलक रख दे, अगर वह घर जाता है उन्होंने माँ धी भैन बीवी के रिश्ते की तमीज़ द पता है, फिर वह शुक्रिया अदा करे मेरे आका हुसैन का, जिस मोसने कायनात ने सानू इन रिश्तों की तमीज दसाई है। तो जैसी कायनात ममनून है, ऐसे मोसने कायनात की अजमत का मैं एक शेर पढ़न लगा। इजाजत है ना जी, एक शेर होर पढ़िए। अल्लाह दा जहान सारा बल्ला है हुसैन दा, जिंदगी दुनिया है अल्लाह दी ते अल्लाह है हुसैन दा। 1400 साल तू लेके अज तक लोग सन मिटावण की कोशिश करते रहे, कदी जलूसत बम धमाके, कदी जलूसत फेरिंग, इन्हां दे ज़हन च भुल आई शिया मुक जा सन, मौत तू घबरा जा सन, अदादारी खत्म हो जा सी। 1400 साल तू लेके अज तक लोग सन मिटावण की कोशिश करते रहे, आप मिट गए, नामे हुसैन नहीं मिटिया, हुसैन बादशाह दी अदादार नहीं मिटे। मिंबर ते खड़ के अज दे दौर दे यजीद नाल गल करके आख रहा, मर के हे जीना अच्छा है, मरना भी कोई नहीं, मर के हे जीना अच्छा है, मरना भी कोई नहीं, माशर दे कौम बोलू हूं डरना भी कोई नहीं, माशर दे कौम बोलू डरना भी कोई नहीं, साडे हाथां दे विच बल्ला है हुसैन दा, साडे हाथां दे विच बल्ला है हुसैन दा, दुनिया है अल्लाह दी ते मालिक तुहानू सलामत रखे। पाक सैयदा तुहाडा टुराया कबूल फरमावन। अज दे दिन दा सदका, अली दियां धीयां दी यतीमी दा सदका, मालिक अल्लाह तुहानू दुनिया दे कै गम विच ना रवावे। बेमौसमी उजड़ियां अली बादशाह दियां शरीफ धीयां, अल्लाह दे दीन दी खातर इन कै नबी दे पुत्र नहीं रुले, जिवें अली शहनशाह दियां धीयां रुल गईयां। कबीरा कबीरा गुनाह माफ हो वें दिन मजलूम दे गम विच रोवण नाल, इस रोवण दा अजर, इस रोवण दा सिला तैन दुनिया च न मिलिया, तैन कबर ही जरूर मिलसी। किहड़े वेले जदों तेरी कबर चू इक जख्मी लाश उठी सी, जिंदे जख्म च जख्म हो सन, ते मलाइका दे पासे देख के फरमाया सिने दे कोलू आराम नाल पुछिया, ऐ मेरियां भैणां दे गुरखियां नूं रोंदा रही। सादिक इमाम दा फरमान है, बरोज़े माशर हर अख रोसी, लेकिन वह न रोसी जरा दुनिया के मजलूम के दुखों को रोंद रही है। रोवना जरूरी नहीं हर आजादार की अख वसदी है। मजलिस मैं डिठा है कई आजादार के मुँह चुहाए निकलती है, कई रोवन की शक्ल बने दिन। मासूमीन का फरमान है, किसी सादिक इमाम तो पूछा है मौला थोड़ी जात के गम में किवें रोना चाहिए, मासूम फरमाया गरीबों का किस्सा है जिमें दिल आखी। सहल हथ बन के आख्या है मौला अगर वैन करके रोव, मासूम फरमाया अगर वैन करके रोसे मेरी डाडी आदी आदि हसरत है। सैल फिर सवाल किया है मौला मैं वैन भी करा ते नाल मातम भी करा, फरमाया बड़ा ही खुश नसीब है फिर असगर दी माँ दी हसरत है। सैल हैरान होके पूछा है मौला ते जेड़ा बंदा नहीं रो सकता थोड़ी जात दे दुख पड़े जावे, ते मौला कोई न रो सके, फरमाया मजलिस मुकदी है ना उहदे हक ही, फिर भी दुआ करके टुरेंदे है, इस वास्ते दुआ करें दे बंदा जितनी देर मजलिस बैठ रहे है सुचेंदा तरे उसी एडे वे घर में लुटिया क्यों, इन्हों का जुर्म केड़ा हाई, इन्हों का कसूर केड़ा हाई। लो ये जेकर कोई मजमे का मोहताज नहीं,
ਜੇ ਦਿਸੇ ਫਰਮੈਂਦੇ ਹੁੰਦੇ ਹਨ ਕੰਮ ਬੇਸ਼ੱਕ ਹੋਵੇਨ ਲੇਕਿਨ ਕੰਮ ਜ਼ਰਫ ਨਾ ਹੋਵੇਨ। ਬੜੇ ਹੀ ਕਦੀਮੀ ਅਜ਼ਾਦਾਰ ਤੁਸਾਂ ਮਾਵਾਂ ਦੀਆਂ ਝੋਲੀਆਂ ਤੋਂ ਲੈ ਕੇ ਹੁਣ ਤੱਕ ਮਸੈਬ ਸੁਣਦੇ ਹੋ ਕਿ ਨਾ ਦੀਆਂ ਚਿੱਟੀਆਂ ਦਾੜੀਆਂ ਹੋ ਗਈਆਂ ਤੋ ਕੋਸ਼ਿਸ਼ ਕਰਿਆ ਰੋ ਨਾ ਸਕੇ ਹਿੱਕ ਹਾਏ ਇਤਨੀ ਕਰ ਛੋੜੀ ਕਿਉਂਕਿ ਅੱਜ ਹੈ ਅਲੀ ਦੀਆਂ ਧੀਆਂ ਦੀ ਯਤੀਮੀ ਦੀ ਦੀਵਾਰ ਅਤੇ ਵਤਨ ਤੇ ਨਹੀਂ ਪਰਦੇਸ ਯਤੀਮ ਹੋਈਆਂ ਅਲੀ ਦੀਆਂ ਨੂੰਹਾਂ ਅਤੇ ਧੀਆਂ ਉਹ ਮੈਂ ਸਦਕੇ ਹੋ ਜਾਵਾਂ ਉਹ ਮੈਂ ਸਦਕੇ ਹੋ ਜਾਵਾਂ ਮਾਂ ਹੁਸੈਨ ਦੀ ਤੁਹਾਡਾ ਪੁਰਸਾ ਕਬੂਲ ਫਰਮਾਵੇ। ਪਰਦੇਸ ਦੇ ਵਿੱਚ ਅਲੀ ਦੀਆਂ ਧੀਆਂ ਯਤੀਮ ਹੋਈਆਂ ਤੋ ਕੋਸ਼ਿਸ਼ ਕਰੇ ਹਿੱਕ ਹਾਏ ਇਤਨੀ ਕਰ ਛੋੜੇ ਜੋ ਸੈਯਦਾ ਤੇਰੇ ਹੱਕ ਹੀ ਦੁਆ ਕਰਕੇ ਟੋਰੇ ਮਾਤਮੀ ਹੁਸੈਨ ਦਾ ਮੰਗੀ ਕਰ ਲੋਕੇ ਚਾਲ ਜਗਦ ਆਵੇ ਬਾਰਵਾਂ ਮਾਤਮੀ ਹੁਸੈਨ ਦਾ ਚਾਲ ਜਗਦ ਆਵੇ ਬਾਰਵਾਂ ਬਤਨਾ ਤੂੰ ਰੋਂਦ ਟੁਰੇ ਕਿਉਂ ਦੱਸ ਭੈਣ ਤੇ ਫਿਰਾ ਚਾਲ ਜਗਦ ਆਵੇ ਬਾਰਵਾਂ ਬਤਨਾ ਜਿੱਥੋਂ ਦੋ ਮਰਦ ਨਹੀਂ ਗੁਜ਼ਰ ਸਕਦੇ ਸਾਡਾ ਸਲਾਰ ਆਈ ਉਹ ਦੀਵਾਰੀ ਟੱਕਰ ਮਾਰ ਗਿਆ ਦਾਈ ਜਿੱਥੋਂ ਦੋ ਮਰਦ ਨਹੀਂ ਗੁਜ਼ਰ ਸਕਦੇ ਇੱਥੋਂ ਹੀ ਗੁਜ਼ਰੀਆਂ ਨਲੀ ਦੀਆਂ ਧੀਆਂ ਮੈਂ ਸਦਕੇ ਹੋ ਜਾਵਾਂ ਮਾਂ ਹੁਸੈਨ ਦੀ ਤੁਹਾਡਾ ਪੁਰਸਾ ਕਬੂਲ ਫਰਮਾਵੇ। ਬੀਬੀ ਕਿਆ ਆਖਿਆ ਮੈਂ ਲਿਖ ਵੈਸਾਂ ਦੀ ਵਾਰਾਂ ਤੇ ਇੱਥੋਂ ਲੰਘ ਗਈਏ ਆਉਣ ਦੀ ਮਾਂ ਹੈ ਅੱਲਾ ਜਾਣੇ ਕਿਹੜੇ ਰੰਗ 'ਚ ਗੁਜ਼ਰੀਆਂ ਨਲੀ ਦੀਆਂ ਨੂੰਹਾਂ ਅਤੇ ਧੀਆਂ ਅੱਲਾ ਜਾਣੇ ਬਾਜ਼ਾਰੇ ਸ਼ਾਮ ਦੇ ਵਿੱਚ ਕਿਤਨਾ ਮਾਰੇ ਮੁਸਲਮਾਨਾਂ ਅਲੀ ਦੀਆਂ ਧੀਆਂ ਨੂੰ। ਥੋੜ੍ਹੇ ਦਿਨਾਂ ਦੇ ਬਾਅਦ ਇੱਕ ਯਮਨ ਦਾ ਤਾਜਰ ਉਸ ਚੌਕ 'ਚ ਆ ਗੁਜ਼ਰਿਆ ਜਿਸ ਚੌਕ 'ਚ ਮੁਸਲਮਾਨਾਂ ਬੜਾ ਹੀ ਮਾਰੇ ਅਲੀ ਦੀਆਂ ਧੀਆਂ ਨੂੰ। ਉਸ ਚੌਕ 'ਚ ਹੈਰਾਨ ਹੋ ਕੇ ਖੜ ਗਿਆ ਹਰ ਦੀਵਾਰ 'ਤੇ ਨਿਗਾਹ ਕਰਦਾ ਇਹਨੂੰ ਹਰ ਦੀਵਾਰ 'ਤੇ ਖੂਨ ਨਜ਼ਰ ਆਇਆ। ਇੱਕ ਦੁਕਾਨਦਾਰ ਨੂੰ ਕੋਲ ਬੁਲਾ ਕੇ ਆਦੇ ਯਾਰ ਦਮਿਸ਼ਕ ਮੈਂ ਪਹਿਲੇ ਵੀ ਆਉਂਦਾ ਰਹਿੰਦਾ ਪਹਿਲੇ ਮੈਨੂੰ ਕਦਾ ਇਹਨਾਂ ਦੀਵਾਰਾਂ 'ਤੇ ਖੂਨ ਨਜ਼ਰ ਨਹੀਂ ਆਇਆ ਮੈਂ ਪੁੱਛ ਸਕਦਾ ਇਹਨਾਂ ਦੀਵਾਰਾਂ 'ਤੇ ਖੂਨ ਕੀ ਹੈ। ਇਹ ਦੁਕਾਨਦਾਰ ਯਮਨ ਦੇ ਤਾਜਰ ਦੇ ਪਾਸੇ ਦੇਖ ਕੇ ਆਦੇ ਸ਼ਾਇਦ ਤੈਨੂੰ ਕਹਿ ਨਹੀਂ ਦਸਾਇਆ ਕਰਬਲਾ ਸਾਡੇ ਬਾਦਸ਼ਾਹ ਦੀ ਇੱਕ ਬਾਦਸ਼ਾਹ ਨਾਲ ਜੰਗ ਹੋਈ ਆਈ ਉਹਦੇ ਜਵਾਨ ਕਰਬਲਾ ਮਾਰੇ ਗਏ ਉਹਦੇ ਪਰਦਾਦਾਰ ਇਸੇ ਚੌਕ 'ਚ ਗੁਜ਼ਾਰੇ ਨੇ
ਅਜੇ ਤੈਨੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਮੈਂ ਪੁੱਛਿਆ ਇਹਨਾਂ ਦੀਵਾਰਾਂ ਤੇ ਖੂਨ ਕੀ ਹੈ? ਮੂੰਹ ਤੇ ਮਾਤਮ ਕਰਕੇ ਆਜੇ ਤੈਨੂੰ ਕਿਆ ਦੱਸਾਂ ਵਾਂ? ਜਿਹੜੇ ਕਰਬਲਾ ਚੂ ਬਚ ਗਏ ਨਾ ਮੁਸਲਮਾਨਾਂ ਉਹਨਾਂ ਕਿੱਥੇ ਮਾਰੇ ਹੈ? ਬੱਲੋਵੇ ਜ਼ਾਰਾ ਜਾਈਆਂ ਤੁਹਾਡੀ ਹਾਏ ਕਬੂਲ ਫਰਮਾਵੇ। ਇਹ ਉਹ ਜਾਏ ਜਿੱਥੇ ਸੈਯਦ ਸਾਜਦੀਨ ਜ਼ੈਨੁਲ ਆਬਦੀਨ ਇਮਾਮ ਮੌਤ ਦੀ ਦੁਆ ਮੰਗੀਏ। ਬਜ਼ਾਰੇ ਸ਼ਾਮ ਵਿੱਚ ਜਨਾਬ ਸਜਾਦ ਨੇ ਆਖਿਆ, ਨਹੀਂ ਮੇਰੇ ਅੱਲਾ ਇਨਸ਼ਾਅੱਲਾ ਮੈਂ ਸਜਾਦ ਮਰ ਗਿਆ ਹੋਵਾਂ। ਬੋਲੇ ਮਾਮੇ ਸਜਾਦ ਬਾਦਸ਼ਾਹ, ਤੂੰ ਕਿਸੇ ਬੰਦੇ ਪੁੱਛੇ ਮੌਲਾ ਕਰਬਲਾ ਤੂੰ ਲੈ ਕੇ ਸ਼ਾਮ ਤੱਕ ਮੁਸਲਮਾਨਾਂ ਤੁਹਾਨੂੰ ਬੜਾ ਹੀ ਮਾਰਿਆ। ਮੌਲਾ ਕੂਫਿਆਲੇ ਹੀ ਬੜਾ ਮਾਰਿਆ। ਮੌਲਾ ਪੂਰੇ ਰਾਤ ਤੁਸੀਂ ਪੱਥਰ ਜਲੇਂਦੇ ਆਇਓ, ਲੋਕ ਤੁਹਾਨੂੰ ਮਰੇਂਦੇ ਆ। ਹੈ ਮੌਲਾ ਸ਼ਾਮ ਵਿੱਚ ਕੋਈ ਵੱਖਰਾ ਦੁੱਖ ਆਈ ਜਿੱਥੇ ਤੁਸੀਂ ਅੱਖਾਂ 'ਚੋਂ ਰੱਤ ਵੀ ਰੋਂਦੇ ਹੋ ਅਤੇ ਇੱਥੇ ਤੁਸੀਂ ਮੌਤ ਹੀ ਮੰਗੀਏ? ਜਿਗਰ ਫਟ ਜਾਏਗਾ, ਉਹ ਮੈਂ ਸਦਕੇ ਹੋ ਜਾਵਾਂ। ਇਮਾਮ ਦੇਖ ਕੇ ਫਰਮਾਇਆ, ਤੈਨੂੰ ਕਿਆ ਦੱਸਾਂ ਵਾਂ, ਇੱਥੇ ਮੁਸਲਮਾਨਾਂ ਮੈਨ ਅਤੇ ਮੇਰੀਆਂ ਫੁੱਫੀਆਂ ਨੂੰ ਇਤਨਾ ਮਾਰਿਆ। ਨਹੀਂ ਆਇਆ ਉਹ ਬੰਦਾ ਜਿਹੜਾ ਅੱਜ ਦੇ ਦਿਨ ਵੀ ਅਲੀ ਦੀਆਂ ਧੀਆਂ ਦੀ ਯਤੀਮੀ ਤੇ ਹਾਇ ਨਹੀਂ ਕਰ ਸਕਦਾ? ਇਮਾਮ ਫਰਮਾਇਆ, ਜਿੱਦਾਂ ਪੱਥਰਾਂ ਦੀ ਬਾਰਿਸ਼ ਰੁਕੀ ਆਈ, ਫੁੱਫੀਆਂ ਮੈਂ ਨੈਣ ਪਹਿਚਾਣ ਸਕਦੀਆਂ। ਅਜਰਕੁਮ ਅੱਲਾ ਅਜਰਕੁਮ ਸੈਯਦਾ, ਮੈਂ ਫੁੱਫੀਆਂ ਨਾ ਵੀ ਪਹਿਚਾਣ ਸਕਦਾ। ਔਰ ਉਹ ਜਾਏ ਜਿੱਥੇ ਜਨਾਬੇ ਸੱਜਾਦ ਨੇ ਆਖਿਆ, ਮੇਰੇ ਅੱਲਾ ਇਨਸ਼ਾਅੱਲਾ ਮੈਂ ਮਰ ਜਾਵਾਂ। ਉਸ ਵੇਲੇ ਅਲੀ ਦੀ ਧੀ ਨੇ ਸਰ ਚਾਇਆ, ਬੀਬੀ ਡੇਗ ਗਿਆ ਦੀ ਸੱਜਾਦ ਬਚੜਾ ਮਾਂ ਦੇ ਟੁਰਨ ਤੇ ਮੌਤ ਪਿਆ ਮੰਗਦੇ। ਇਮਾਮ ਡੇਗ ਕੇ ਫਰਮਾਉਂਦੇ ਨੇ, ਫੁੱਫੀ ਅੰਮਾ, ਕਿਆ ਸ਼ਰੀਫਜ਼ਾਦੀਆਂ ਬਾਜ਼ਾਰਾਂ ਚੋਂ ਇੰਨੇ ਗੁਜ਼ਰਦੀਆਂ ਜਿਵੇਂ ਤੁਸੀਂ ਬੈਠੁਰਦੇ ਹੋ? ਮੈਂ ਅਜੇ ਹੀ ਨਾ ਮੌਤ ਮੰਗਾ। ਬੀਬੀ ਡੇਗ ਕਿਆ ਦੀ ਅੱਖਾਂ ਦੀ ਰੱਤ ਬੰਦ ਕਰ, ਅੱਜ ਤੱਕ ਇਹ ਕੋਈ ਨਬੀ ਨਹੀਂ ਰੋਣਾ ਜਿਵੇਂ ਤੂੰ ਅੱਖਾਂ ਚੋਂ ਰੱਤ ਪਿਆ ਰੋਣਾ। ਬੀਬੀ ਆਦੀ ਸਜਾਦ ਬਚੜਾ ਕਰ ਮਾਂ ਦੇ ਟੁਰੰਗ ਦੇ ਰੱਤ ਪਿਆ ਰੋਂਦਾ। ਇੱਕ ਵਾਰੀ ਅੱਖਾਂ ਦੀ ਰੱਤ ਬੰਦ ਕਰ ਤੇ ਮਾਂ ਨੂੰ ਟੁਰਦਾ ਡੇਗ, ਮੇਰੀ ਸੈਨ ਡਿੱਠੇ ਬਿਰਾ ਦੀ ਸ਼ਾਂਗ ਦੇ ਪਾਸੇ। ਬੀਬੀ ਆਦੀ ਸ਼ਬੀਰ ਅੱਖੀ ਬੰਦ ਨਾ ਕਰ, ਬੀਬੀ ਆਦੀ ਅੱਖ ਖੋਲ ਤੇ ਬਹਿਣ ਦਾ ਉਧਾਰ ਲਾ। ਸ਼ਹੀਦ ਆਜ਼ਮ ਦੀਆਂ ਸ਼ਾਂਗ ਤੇ ਅੱਖਾਂ ਖੁੱਲੀਆਂ, ਆਲੀਆ ਕਿਹੜਾ ਉਧਾਰ? ਬੀਬੀ ਆਦੀ ਯਾਦ ਕਰ ਕਰਬਲਾ, ਹਾਈ ਤੇਰੀ ਮਕਤਲ ਗਾ, ਤੂੰ 13 ਜ਼ਰਬਾ ਨਾਲ ਮਰੀਂਦਾ ਰਿਹਾ, ਹਮੇ ਮੈਂ ਸ਼ਿਮਰ ਨੂੰ ਕੁਰਾਨ ਦਿਖਾਉਂਦੀ ਰਹੀ। ਬੀਬੀ ਆਦੀ ਹੁਸੈਨ ਅੱਖ ਖੋਲ, ਹੁਣ ਭੈਣ ਦੀ ਮਕਤਲ ਗਾ ਆ ਗਈ ਹੈ। ਬੀਬੀ ਆਦੀ ਹੁਸੈਨ ਕੁਰਾਨ ਸੁਣਾ, ਲੋਕ ਤੇਰਾ ਕੁਰਾਨ ਸੁਣ ਸਿੰਨਾ ਭੈਣ ਨੂੰ ਟੁਰਨ ਦਾ ਰਾਹ ਲੱਭੋ ਸੀ। ਮਜ਼ਲੂਮੇ ਕਰਬਲਾ ਨੇ ਸ਼ਾਂਗ ਤੇ ਕੁਰਾਨ ਪੜ੍ਹਨਾ ਸ਼ੁਰੂ ਕੀਤਾ, ਸੂਰੇ ਕਾਫ ਦੀ ਤਿਲਾਵਤ ਕਰਨੀ ਸ਼ੁਰੂ ਕੀਤੀ। ਜਿਹੜੀਆਂ ਔਰਤਾਂ ਪੱਥਰ ਪਈਆਂ ਮਰੀਦੀਆਂ, ਉਹਨਾਂ ਦੇ ਹੱਥ ਕੰਮ ਗਏ ਤੇ ਪੱਥਰ ਦੇ ਪਏ। ਠੀਕ ਬਹਿ ਦੇ ਪਾਸੇ ਦੇਖ ਕੇ ਆਦੀਆਂ, ਨਾ ਮਰਿਆ ਪੱਥਰ ਦੇਖੋ ਜਿਹਦਾ ਧੜ ਨਾਲ ਕੋਈ ਨਹੀਂ ਤੇ ਪੜ੍ਹਦਾ ਕੁਰਾਨ ਆਉਂਦਾ ਹੈ। ਭਲਾ ਬਾਗੀ ਇੰਝ ਪੜਦੇ ਜਿਵੇਂ ਸ਼ਾਂਗ ਤੇ ਪਿੱਪੜਦੇ? ਬਾਗੀ ਨਹੀਂ ਹੋ ਸਕਦਾ। ਯੇ ਇਮਾਮੇ ਯੇ ਨਬੀ ਏ, ਜਿੱਦਾਂ ਬਾਜ਼ਾਰ ਵਿੱਚ ਹਲਚਲ ਮੱਚੀ ਹੈ ਨਾ ਉਮਰ ਮੇਰੇ ਸਾਥ, ਸਿਮਰ ਦੇ ਪਾਸੇ ਦੇਖ ਕੇ ਆਦੇ, ਬਾਜ਼ਾਰ ਵਿੱਚ ਬਗਾਵਤ ਸ਼ੁਰੂ ਹੋ ਗਈ ਹੈ, ਜਲਦੀ ਕਰ ਏ ਕਾਫਲਾ ਦਰਬਾਰ ਵਿੱਚ ਪਹੁੰਚਾ। ਸਿਮਰ ਤਾਜ਼ੀਆਂ ਨਾ ਲੈ ਕੇ ਜਨਾਬੇ ਸੱਜਾਦ ਦੀ ਕੰਢ ਤੇ ਆਇਆ, ਇਸ ਪਹਿਲੀ 70 ਲਿਖੀ ਏ ਇਮਾਮ ਦੇਖ ਕੇ ਫਰਮਾਉਂਦੇ ਨੇ, ਕਿਉਂ ਮਰੇ ਦੇ ਦੇਖ ਕੇ ਆਦੇ ਸੱਜਾਦ ਜਲਦੀ ਤੁਰ। ਇਮਾਮ ਦੇਖ ਕੇ ਫਰਮਾਉਂਦੇ ਨੇ, ਕਮੀਨਾ ਕੋਈ ਤਾਂ ਹਯਾ ਕਰ, ਦੇਖ ਰਾਸ਼ਿਦ ਨੇ ਜੋ ਮੇਰੀ ਮਾਂ ਬਹਿ ਕੇ ਪਈ ਟੁਰਦੀ ਏ। ਇਸ ਕਮੀਨੇ ਹੋਰ ਕੋਈ ਗੱਲ ਨਹੀਂ ਕੀਤੀ, ਇਹਦਾ ਜ਼ੁਲਮ ਵੱਧਾ ਆ। ਦੁਆ ਮੰਗੀ ਕਰੋ, ਜਿਤਨੇ ਭਰਾ ਹੋਵੇ ਨੂੰ ਖੁਦਾ ਇੱਕ ਭੈਣ ਜ਼ਰੂਰ ਦੇਵੇ। ਭੈਣ ਭਰਾ ਤੇ ਨਾ ਜ਼ੁਲਮ ਹੁੰਦਾ ਬਰਦਾਸ਼ਤ ਕਰ ਸਕਦੀ ਹੈ, ਨਾ ਭਰਾ ਦੀ ਗੁਰਬਤ ਬਰਦਾਸ਼ਤ ਕਰ ਸਕਦੀ ਹੈ। 16-17 ਇਮਾਮ ਦੀ ਕੰਢ ਤੇ ਲਿਖਦਾ ਪਿਆ, ਆਈ ਕਿਵੇਂ ਪੜ੍ਹਾ ਤੇ ਤੂੰ ਕਿਵੇਂ ਬਰਦਾਸ਼ਤ ਕਰੇ ਸੇ, ਭਾਵੇਂ ਮਾਸੂਮਾ ਸ਼ਿਮਰ ਤੂੰ ਜਿਤਨੀ ਡਰੀ ਹੋਈ ਆਈ। ਹੁਣ ਸ਼ਿਮਰ ਦਾ ਤਾਜ਼ੀਆਂ ਨੇ ਅਲਾ ਹੱਥ ਨੱਪ ਕੇ ਆਦੀਏ, ਹਯਾ ਕਰ ਤੁੜੇ ਹੁਣ ਤਾਂ ਮੇਰੇ ਭਰਾ ਨੂੰ ਨਵਾਰ। ਮੈਨੂੰ ਪਤਾ ਯਕੀਨਨ, ਕਿਉਂਕਿ ਸੈਯਦੀ ਬਾਨੀਆਂ ਮਜਲੇ ਸਿੰਘ ਸਾਦਾਤ ਵਿੱਚ ਕਾਫੀ ਹੋਸਨ ਹੈ, ਉਮਤੀ ਹਾਂ, ਤੇ ਮੈਂ ਹੱਥ ਬੰਨ ਕੇ ਮਾਫੀ ਪੇ ਮੰਗਦਾ। ਅਗਰ ਕੋਈ ਸਖਤ ਜੁਮਲਾ ਮੂੰਹ ਚੋਂ ਨਿਕਲ ਜਾਏ, ਕੋਈ ਦਿਲ ਤੇ ਨਾਗਵਾਰ ਗੁਜ਼ਰੇ ਤਾਂ ਮਾਫੀ ਦੇਣਾ। ਇਸ ਜਿੱਦਾਂ ਮਾਸੂਮਾ ਤਾਜ਼ੀਆਂ ਨੇ ਅਲਾ ਹੱਥ ਨੱਪਿਆ ਨਾ, ਇਸ ਜਨਾਬੇ ਸੱਜਾਦ ਨੂੰ ਛੋੜ ਦਿੱਤੇ। ਉਹ ਮੈਂ ਸਦਕੇ ਹੋ ਜਾਵਾਂ, ਮਾਸੂਮਾ ਦੇ ਸਰ ਤੇ ਪਿਆਰ ਦਾ ਹੱਥ ਰੱਖੀਏ, ਜਿਵੇਂ ਹੱਥ ਚਾਹੀਦਾ ਹੈ ਮਾਸੂਮਾ ਦੀਆਂ ਤਲੀਆਂ ਪਟੀਆਂ। ਇਸ ਕਮੀਨੇ ਕੋਈ ਇਹੋ ਜਿਹਾ ਜਿਹੜੇ ਰਸਾਲਾ ਦਿੱਤਾ ਹੈ, ਹੁਸੈਨ ਦੀ ਜ਼ਖਮੀ ਧੀ ਜ਼ਮੀਨ ਤੇ ਛੱਡ ਪਈਏ। ਸੱਜਾਦ ਮੌਲਾ ਜ਼ਖਮੀ ਕਰਨ ਵਾਲੀ ਭੈਣ ਨੂੰ ਚਾਹ ਕੇ ਹਾਂ ਨਾ ਲਾਏ, ਬਿਰਾ ਦੇ ਗੱਲ 'ਚ ਬਈ ਪਾ ਕੇ ਆਦੀ ਹੈ। ਸੱਜਾਦ ਭਾਵੇਂ ਯਤੀਮ ਸਮਝ, ਭਾਵੇਂ ਅਸੀਰ ਸਮਝ, ਇਸ ਕਰਬਲਾ 13 ਤਰਬਾ ਨਾਲ ਮੇਰਾ ਬਾਬਾ ਕੁੱਠਾ, ਮੈਂ ਚੁੱਪ ਰਹੀ ਹਾਂ।
ਸਜਾ ਜ਼ੁਲਮ ਦੇ ਨਾਲ ਮੇਰੇ ਦੁਰ ਲਾਏ ਸੋ ਮੈਂ ਚੁੱਪ ਰਹੀਆਂ ਮੈਨੂੰ ਵੱਖਰੇ ਉੱਤੇ ਕੈਦ ਕੀਤਾ ਸੋ ਮੈਂ ਚੁੱਪ ਰਹੀਆਂ ਬੀਬੀ ਆਦੀਆ ਮੈਨੂੰ ਘੋੜਿਆਂ ਦੇ ਨਾਲ ਭਜਿਆ ਦਾਇਆ ਮੈਂ ਚੁੱਪ ਰਹੀਆਂ ਬੀਬੀ ਆਦੀਆ ਸਜਾ ਤੂੰ ਮੇਰਾ ਇਮਾਮ ਬਿਰਾ ਹੈ ਹੁਣ ਯਮੰਗ ਦੁਆ ਇਨਸ਼ਾਅੱਲਾ ਮੈਂ ਮਰ ਜਾਵਾਂ ਯਾ ਆ ਸ਼ਿਮਰ ਖੜੇ ਇਹਨੂੰ ਆਖ ਮੇਰੀ ਕੰਡ ਤੇ ਮਾਰੇ ਮੇਰੇ ਮੂੰਹ ਤੇ ਨਾ ਮਾਰੇ ਉਹ ਮੈਂ ਸਦਕੇ ਹੋ ਜਾਵਾਂ ਭਲਾ ਹੋਵੇ ਭਲਾ ਹੋਵੇ ਹਾਏ ਕਰਨ ਵਾਲੇ ਇਨਸ਼ਾਅੱਲਾ ਦੁਨੀਆ ਦੇ ਕਹਿ ਗਮ ਵਿੱਚ ਹਾਏ ਨਾ ਕਰੇ ਤੁਰ ਪਿਆ ਕਾਫਲਾ ਜਦੋਂ ਹਿੰਦਾਂ ਦਾ ਮਹਲ ਕਰੀਬ ਆਇਆ ਨਾ ਹਿੰਦਾਂ ਦੀਆਂ ਨੌਕਰਾਨੀਆਂ ਆਈਆਂ ਨੇ ਕੈਦੀਆਂ ਨੂੰ ਦੇਖਣ ਵਾਸਤੇ ਹਿੰਦਾਂ ਨੇ ਆਪਣੀਆਂ ਕਨੀਜ਼ਾਂ ਦੀ ਡਿਊਟੀ ਲਾਈ ਹੈ ਜੋ ਮੈਨੂੰ ਜਾ ਕੇ ਵੇਖੋ ਮੈਨੂੰ ਇਤਲਾਹ ਦੇਵਣਾ ਮੈਂ ਸੁਣਿਆ ਕੋਈ ਅੱਲਾ ਦੀ ਰਜ਼ਾ ਦੇ ਕੈਦੀ ਆਏ ਇੱਕ ਕਨੀਜ਼ੇ ਖਾਸ ਆਈ ਜਿਹਦੀ ਪਹਿਲੀ ਨਿਗਾਹ ਮਜ਼ਲੂਮੇ ਕਰਬਲਾ ਦੀ ਸਾਂਗ ਤੇ ਪਈਏ ਤੇ ਸਾਂਗ ਅਲ ਵੇਖ ਕੇ ਆਦੀਏ ਲੋਕ ਬਾਗੀ ਸੜੇ ਨੀ ਮੈਂ ਨਾ ਸੜੇ ਸਾ ਅੱਲਾ ਬਾਗੀ ਇੰਜ ਕੁਰਾਨ ਪੜ੍ਹਦੇ ਤੂੰ ਤੇ ਏਡਾ ਸੋਹਣਾ ਕੁਰਾਨ ਪਿਆ ਪੜ੍ਹਦੇ ਮੇਰਾ ਦਿਲ ਕਰਦਾ ਮੈਂ ਤੇਰਾ ਕੁਰਾਨ ਸੁਣਦੀ ਰਵਾਂ ਬਸ ਸੈਯਦ ਸਾਜਦੀਨ ਨੂੰ ਰੱਤ ਰੋਂਦਾ ਡਿੱਠੇ ਦੇਖ ਕੇ ਆਦੀਏ ਕਿਹੜਾ ਗੈਰਤ ਦਾ ਮਰੀਜ਼ ਏ ਜਿਹਦੇ ਜਿਗਰ ਵਾਲਾ ਖੂਨ ਹੀ ਅੱਖਾਂ ਛੁਪੇ ਪਿਆ ਬਾਦਸ਼ਾਹ ਦਾ ਦਲੀ ਅਸਗਰ ਦੀ ਸਾਂਗ ਤੇ ਨਿਗਾਹ ਕਰਕੇ ਆਦੀਏ ਕਹਿ ਗਲਤ ਐਲਾਨ ਕੀਤਾ ਕਰਬਲਾ ਜੰਗ ਨਹੀਂ ਹੋਈ ਉਹ ਵੱਡਾ ਜ਼ੁਲਮ ਹੋਇਆ ਇੱਥੇ ਅਜੇ ਮਾਂ ਨੂੰ ਮਾਰ ਨਹੀਂ ਛੱਡ ਸਕਦਾ ਅੱਲਾ ਜਾਣੇ ਨੂੰ ਕਿਹੜੇ ਜੁਰਮ ਹੀ ਸਾਂਗ ਤੇ ਚਾਈ ਵਧੇ ਨਵਤ ਅਲੀ ਦੀਆਂ ਨੂੰਹਾਂ ਤੇ ਧੀਆਂ ਨੂੰ ਬਾਜ਼ਾਰ 'ਚ ਔਖਾ ਟੁਰਦਾ ਬੈਠੇ ਬਾਕੀ ਕਨੀਜ਼ਾਂ ਖੜੀਆਂ ਨਾ ਇਹ ਭੱਜ ਪਈ ਹੈ ਰੋਂਦੀ ਹੋਈ ਹਿੰਦਾਂ ਦੇ ਨੇੜੇ ਆਈ ਹਿੰਦਾਂ ਆਪਣੀ ਕਨੀਜ਼ੇ ਖਾਸ ਨੂੰ ਰੋਂਦਾ ਡਿੱਠੇ ਦੇਖ ਕੇ ਆਦੀਏ ਕਹਿ ਰੁਆਈ ਕਿਸੇ ਝਿਣਕ ਦਿੱਤੀ ਆਈ ਮੈਨੂੰ ਨਾ ਡਸਾ ਮੈਂ ਉਸ ਤੋਂ ਹੁਣੇ ਬਦਲਾ ਲੈ ਸਾਂ ਮੂੰਹ ਤੇ ਮਾਤਮ ਕਰਕੇ ਆਦੀਏ ਕਿੱਥੋਂ ਬਦਲਾ ਲੈ ਸੇ ਜੇ ਮੈਂ ਰੁਆਏ ਉਹ ਆਪ ਰੱਖ ਵਧਾ ਰੋਂਦੇ ਸਦਕੇ ਸਦਕੇ ਬਾ ਤਿਆਰੀ ਕਰੋ ਥਾਈ ਦੋ ਵੈਣ ਤੇਰੇ ਹਵਾਲੇ ਕਰਾਂ ਜੇ ਮੈਂ ਰੁਆਏ ਉਹ ਆਪ ਅੱਖਾਂ 'ਚੋਂ ਰੱਤ ਵਧਾ ਰੋਂਦੇ ਆਦੀਏ ਕਨੀਜ਼ ਤੇਰੀ ਗੱਲ 'ਚ ਕੋਈ ਰਾਹ ਦੇ ਮੈਨੂੰ ਗੱਲ ਖੋਲ ਕੇ ਸੁਣਾ ਆਦੀ ਹਿੰਦਾ ਤੂੰ ਆਦੀ ਆਏ ਨਾ ਮੇਰੇ ਪੀਰ ਬਹੁਤ ਸੋਹਣਾ ਕੁਰਾਨ ਪੜ੍ਹਦੇ ਨੇ ਆਦੀ ਉਹਨਾਂ ਤੂੰ ਸੋਹਣਾ ਕੌਣ ਪੜ੍ਹ ਸਕਦਾ ਕੁਰਾਨ ਉਤਰਿਆ ਹੀ ਉਸੇ ਵਿਹੜੇ 'ਚ ਆਦੀਏ ਭਾਵੇਂ ਕੁਰਾਨ ਉਸੇ ਵਿਹੜੇ 'ਚ ਉਤਰਿਆ ਇੱਕ ਵਾਰੀ ਬੁੱਕਾ ਪਾ ਮੇਰੇ ਨਾਲ ਬਾਜ਼ਾਰ ਆ ਅੱਜ ਇੱਕ ਤਨ ਕਾਰੀ ਵਿਖਾਵਾਂ ਜਿਹੜਾ ਤੇਰੇ ਪੀਰਾਂ ਤੂੰ ਮੰਜ਼ਰ ਮਜ਼ਾਈ ਆਉਂਦਾ ਉਹ ਮੈਂ ਸਦਕੇ ਹੋ ਜਾਵਾਂ ਡੇ ਕੇ ਆਦੀ ਉਹ ਕਿਵੇਂ ਆਦੀਏ ਤੇਰੇ ਪੀਰ ਪੜ੍ਹਦੇ ਹੋ ਸਿੰਧੜ ਦੇ ਨਾਲ ਲੇਕਿਨ ਜਿਹੜਾ ਕਾਰੀ ਮੈਂ ਡੇ ਖਾਈਆਂ ਪੁੱਤ ਨਹੀਂ ਦੜ ਕਿਹੜੀ ਜਾ ਤੇ ਉਹਦਾ ਸਰ ਹੈ ਤੇ ਪੜ੍ਹਦਾ ਕੁਰਾਨ ਆਉਂਦੇ ਨਾਲੇ ਹਿੰਦਾ ਅੱਜ ਤੱਕ ਜਿਤਨੇ ਕੈਦੀ ਆਏ ਨੇ ਤੈਂ ਪਾਣੀ ਰੋਂਦੇ ਡਿੱਠੇ ਨਾ ਤੇ ਇੱਕ ਕੈਦੀ ਮੈਂ ਦੇਖ ਆਈਆਂ ਜਿਹੜਾ ਅੱਖਾਂ 'ਚੋਂ ਰੱਤ ਵਧਾ ਰੋਂਦਾ ਤੇ ਨਾਲੇ ਹਿੰਦਾ ਜੰਗ ਨੂੰ ਹੋਈ ਹੈ ਕੋਈ ਬਹੁਤ ਵੱਡਾ ਜ਼ੁਲਮ ਹੋਇਆ ਅਦੀਏ ਤੂੰ ਕਿਹੜੇ ਦਾਅਵੇ ਨਾਲ ਆਖ ਸਕਦੀ ਆਦੀਏ ਮੁਰਕਾ ਪਾ ਕੇ ਮੇਰੇ ਨਾਲ ਬਾਜ਼ਾਰ ਟੁਰ ਦਲੀਲ ਤੈਨੂੰ ਉੱਥੇ ਵੇਖਾਵਾਂ ਇੱਕ ਐਸਾ ਸਭ ਸਾਮ ਤੇ ਚਾਈ ਵਧੇ ਜਿਹੜਾ ਅਜੇ ਮਾਂ ਨੂੰ ਮਾਂ ਨਹੀਂ ਸਮਝ ਸਕਦਾ ਐ ਮੈਂ ਸੁੱਕੇ ਹੋ ਜਾਵਾਂ ਤੇ ਨਾਲੇ ਜਿਹੜੀਆਂ ਪਰਦਾਦਾਰ ਬੀਬੀਆਂ ਮੈਂ ਦੇਖ ਆਈਆਂ ਨਾ ਇਹ ਯਕੀਨਨ ਕੋਈ ਸ਼ਰੀਫ ਲੁੱਟੇ ਗਏ ਹੁਣ ਹਿੰਦਾਂ ਦੇ ਦਿਲ 'ਚ ਹਸਰਤ ਪੈਦਾ ਹੋਈ ਹੈ ਜੋ ਮੈਂ ਕੈਦੀ ਦੇਖਾਂ ਵਤ ਅਲੀ ਦੀ ਧੀ ਦਾ ਫਰਮਾਨ ਯਾਦ ਆਇਆ ਜੋ ਬੜੇ ਵਕਤ ਉਸਨੀ ਕਦੀ ਕੈਦੀਆਂ ਦਾ ਤਮਾਸ਼ਾ ਨਾ ਦੇਖੇ ਖਿਆਲ ਕਰਕੇ ਆਦੀ ਹੈ ਮੈਂ ਕੋਈ ਕੈਦੀਆਂ ਦਾ ਤਮਾਸ਼ਾ ਤਾਂ ਦੇਖਣ ਨਹੀਂ ਜਾ ਰਹੀ ਮੈਂ ਤਾਂ ਉਸ ਕਾਰੀ ਦਾ ਕੁਰਾਨ ਸੁਣਨ ਜਾ ਰਹੀ ਹਾਂ ਜਿੱਦਾਂ ਧੜ ਨਾਲ ਕੋਈ ਨਹੀਂ ਤੇ ਪੜਦਾ ਕੁਰਾਨ ਹੈ ਹਿੰਦਾਂ ਕਨੀਜ਼ਾਂ ਦੇ ਨਾਲ ਮਕਾਨ ਦੀ ਛੱਤ 'ਤੇ ਆਈਏ ਪਹਿਲੀ ਨਿਗਾਹ ਮਜ਼ਲੂਮੇ ਕਰਬਲਾ ਦੀ ਸਾਂਗ 'ਤੇ ਪਈਏ ਇਸ ਸੂਰੇ ਕਾਫ ਦੀ ਤਿਲਾਵਤ ਸੁਣੀਏ ਇਸ ਕੋਈ ਲਹਿਜਾ ਸੁਣਾਣੇ ਇਸ ਤੇ ਭੋਲ ਪਵਣ ਲੱਗ ਪਏ ਮੈਂ ਸਦਕੇ ਹੋ ਜਾਵਾਂ ਹਿੰਦਾ ਉਬਾਲੇ ਕਦਮ ਚਾਏ ਪੌੜੀਆਂ ਲਾਣੀਆਂ ਬਾਜ਼ਾਰ ਵਾਲੇ ਪਾਸੇ ਸ਼ੁਰੂ ਕੀਤੀਆਂ ਇੱਕ ਕਨੀਜ਼ ਹੱਕਲ ਮਾਰ ਕੇ ਆਦੀ ਹੈ ਜੇ ਆਖੇ ਤਾਂ ਮੈਂ ਕੁਰਸੀ ਚਾਹੀ ਆਵਾਂ ਆਦੀ ਹੈ ਕੁਰਸੀਆਂ ਨੂੰ ਬਾਹ ਲਾ ਮੈਨੂੰ ਕੋਈ ਬੋਰ ਪੈ ਪਾਉਂਦੇ ਨੇ ਉੱਥੇ ਆਈਏ ਜਿੱਥੇ ਬਾਕਰ ਦਾ ਬਾਬਾ ਅੱਖਾਂ 'ਚੋਂ ਪਾਣੀ ਨਹੀਂ ਰੱਖ ਖੜਾ ਰਹਿੰਦਾ ਆਈ ਸਾਹਮਣੇ ਆ ਕੇ ਆਦੀ ਹੈ ਕਹਿੰਦੀ ਮੇਰਾ ਸਲਾਮ ਬਾਕਰ ਦਾ ਬਾਬਾ ਸਰ ਜਾ ਕੇ ਆਦੇ ਮੇਰਾ ਵੀ ਸਲਾਮ ਹਿੰਦਾ ਅੱਜ ਨਾਰਾਜ਼ ਨਾ ਹੋਵੇ ਇੱਕ ਵਾਰੀ ਵਾਲੀ ਸਲਾਮ ਆਦੀ ਹੈ ਕਹਿੰਦੀ ਆ ਸਲਾਮ ਕੀ ਦਿਲ ਹੁੰਦਾ ਵਧੇ ਸਯਾਦਾ ਦੇ ਨਹੀਂ ਹਿੰਦਾ ਮੈਂ ਤੋ ਕਹਿੰਦੀਆਂ ਜਿਹਦੇ ਉੱਤੇ ਅੱਲਾ ਦੇ ਮਲਾਏ ਸਲਾਮ ਭੇਜੇ ਦੇਣ ਆਦੀ ਹੈ ਕਹਿੰਦੀ ਆ ਵਤ ਬਾਰ ਬਾਰ ਸਲਾਮਾਂ ਦਾ ਕਿਉਂ ਆਦੇ ਸਯਾਦਾ ਦੇ ਹਿੰਦਾ ਇਹਦੇ ਵਿੱਚ ਮੈਂ ਮੁੰਦਰੀ ਆਈ ਜਿਹੜੀ ਮੈਨੂੰ ਪਸੰਦ ਆਈ ਆਈ ਤੋਂ ਖੂਨ ਲੂੰਦਾ ਤੁਰ ਆਏ ਮੇਰੀ ਧੀ ਨੂੰ ਪਸੰਦ ਆਏ
آدھی کہہ دیا جے مندری پسند نہیں تلا دیوا سیدا دہندا گل مندری دی نہیں سیدا دے سمندری نال کہ غریب دی اونگل موج صدقے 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 اجر قبول اللہ اجر قبول سیدا بڑی روحانیت علی مجلے سے فرمایا اے سمندری نال کے غریب دی انگل موجود ائی جڑے بسم اللہ کرا جڑی یارہ محرم نو جمال جڑی یاری علی رات جمال ظلم دے نال لہائی آدھی کہہ دیا میں پوچھ سکدی ہاں تو کتھوں دا وسدا ہے سیدا دے کدی وسدا ہیں تے مدینہ محمد ہن تے میں شام دے کہہ دیا مدینے دے لفظ آئندا حیران ہو کے آدھی کہہ دیا مدینے چ رہنا ہے تے اکھاں چ رت ودرون ہے تن کہہ نہیں دسایا مدینے کہنا تے وڈے طبیب رہندے نے سیدا دیندا تو کیویں جاندی آدھی کہہ دیا میرا بچپن 8 سال دی عمر آئی ایک لا علاج مرض وچ مبتلا ہمیں طبیب جواب دے چھڑیا میرے بابے نو کہہ دسایا مدینے کہنا تے وڈے طبیب رہندے نے میرے بابے مینو ناگت سوار کیتا مینو مدینے لے گیا آدھیے بے کہہ دیا مدینے ساڈا ایک سردار رہندا ہے جدا نا حسین ہے آدھیے اوندا ایک بچڑا ہے جدا نا سجاد ہے سیدا دے منگ دعا شالا سجاد مر جائے صدقے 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 اجر و قبول اللہ سیدا تواڈے تے راضی ہوے آدھی کہہ دی میرے پیر دے پتر بسم اللہ کرا میرے پیر دے پتر نے دعا کیتی مینو اکھا مل گئی آدھی تیرے کول پئی پوچھ دیا راندے مدینے تے اکھا چو رت ودر ہن میں پوچھ سکدی ہاں میں پوچھ سکدی ہاں اے مرض لگی کتھوں آئی او میں سد کے جا سیدا دے بازار آدھی کیویں لگی آئی امام دی رت ود پئی ہے اچا بین گڑ گیا دل میٹھی ماں تر دی او بے غیرت وچ میری اکھیاں رنگ بدلائے جتھے نچدے قاتل صدقے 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 بسم اللہ کرا سین تہاڈا پرسا قبول فرماوے بس آخری وین بسم اللہ حقیقت دے گری اتری ہوندے میں ڈے دپیا ہر آزادار دے منہ چ ہائے دی صدا بلند ہو گئی آدھی بس کہہ دی دوجی گلا میں تیرے تو نہیں کہہ کے دن بی بی تو پوچھ دیا اوتھی آئی اے جتے ساری بیویاں ہے کہ رسی وچ گئے تے حقل مار کے آدھی مائیاں تہاڈی سردار کون ہے ہر بی بی نے علی حسین دے پاسے اشارہ کیتا ہے ہندا علی دی دھی دے سامنے آ کے آدھی کہہ دن بی بی میں سنیا ہے تو مدینے دی وسدی ہے بی بی آدھی کدا وسدی ہے ہن تے میں بازار چ رل گئی ہاں آدھی اللہ دے نام تے دسا محلہ کہہ رہی میری سین دی آواز آئی ہے محلہ بنی حاسم چار قدم نیڑے ہو گیا آدھی اللہ دے نام تے دسا تیرا گھر کیڑی جات ہے میری سین آدھی نہ روا جدا روضے رسول دی چادر دی ہے میرے ویڑے چادی صدقے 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 اجر قبول اللہ بسم اللہ کرا جدا روزے رسول دی چھان ڈھل دیئے میرے ویڑے چا دیئے حیران ہو کیا دیئے کہہ دن بی بی اللہ مانا کھو تو میری سین زہرا دا ویڑا ہے میں سد کی ہو جاوا دے کیا دیئے ہیں کہہ دن بی بی اگر اس گھر چرانی ہے تو میری آلیا سین نو جان دیو بی بی آدھی ہے جی میں جان دیا اللہ دی کہنا تجھ کوئی نہیں جان دا میری زین آدھی ہے ہندا تو شام دی بس دیو کیا لیا تو کی میں جان دی ہے آدھی ہے میں نہ جان دی تک کون جان دا ہے جائے پورے 2 سال آلیا تو قرآن پڑیا ہے میری زین آدھی اگر وہ آلیا ایسے بدار جب مل پوی سجان لے سے کن کر جینا بندہ دے میں نو رومن نہیں آن دا میری زین آدھی اس لے ہندا دیئے کہ دن نہ ہویا تن کوڑے مروا آدھی ماحولی ویت لوگ شراب پی دین او 18 بھراواں دی بہن آئی اُدے 16 بھراواں نہیں پتا ساڈی بہن دا کد کتنے میری سینا دی میرے نیڑے آ میرے ہاتھ رکھے ہوئے نے بی بی آدھی وال ہتا مینوں سنیا ڈو زینب میں
मातम कर तेरे मन बिच मातम जे दे। बीबी आदि मैं सुनान वो आलिया मैया हैरान हो के आदि कह दिन बीबी तेरे चेहरे ते झूठ नहीं उड़दा तेरा लहजा भी मेरी सहन दे नाल रलदा है। आदि दो मिनट थई घर वंजदा मैं मदीने कुरान पढ़ दिया है मैं कुरान ले आवा दूर होंदी मी कुरान हथा तू परवाद करदा ही आ के आदि दी झोली कुरान खुलवेंदा ही कलील दे पास इशारा कर के आदि जल्दी कर कुरान ले आ कलील कुरान जा के आ के हिंदा दे हथा ते रख्या है हिंदा कुरान नोहा ना ला के आदि दी गवाही दिवे आ अली दी धी आली केड़ी है जेड़ा बंदा हुण तक हाल नहीं कर सकिया सर जावे मिंबर दी कसम है कुरान हथा तू परवाद कीता है कुरान दे वर्क वर्क च आवाज आई है इल्ला मा जुरीदुल्लाह बलावी तेरी नसल बाद वे वेण करके रोवणा ला कुरान आख्या दी अदी झोली खुल गया है हिंदा कदमा ते झड़ पया दी है मन गई है जो ज़ैनब तू है मैनू अल्लाह दे नाम ते दसा ओ के न गया हई बाल भी खुला छोड़ मैं डा पर्दा